ਮੇਰੇ ਘਰ ਵਾਲੇ ਨੂੰ ਜੀ ਹਾਰਟ ਦੀ ਬਿਮਾਰੀ ਅਟੈਕ ਦੀ ਜੀ, ਅਸੀਂ ਇਹਨੂੰ ਦਵਾਈ ਦਵਾਈ ਹੋਈ ਜੀ, ਅਸੀਂ ਇਹਦਾ ਦਿਲ ਖੜਾਇਆ ਜੀ, ਸਪਰੇ ਪੀਣ ਤੱਕ ਜਾਂਦਾ ਸੀ ਜੀ, ਹੱਠ ਵਿੱਕੇ ਪਿੱਛੇ ਸੀ, ਬਹੁਤ ਔਖ ਗਰੀਬੀ 'ਚ ਆ ਗਏ ਜੀ, ਅਸੀਂ ਅੱਗੇ ਕੀ ਕਰੀਏ ਜੀ। ਦੱਸ ਦਈਏ ਕਿ ਕਿਸਾਨ ਦਾ ਮੁੰਡਾ ਲੇਬਰ ਤੋਂ ਕਾਲੇ ਤਿਲ ਦੀ ਸਪਰੇਅ ਕਰਵਾ ਰਿਹਾ ਸੀ, ਤਾਂ ਜਦੋਂ ਚਾਹ ਪੀਣ ਘਰੇ ਗਿਆ ਤਾਂ ਲੇਬਰ ਨੇ ਕਾਲੇ ਤਿਲ ਦੀ ਦਵਾਈ ਦੇ ਵਿੱਚ ਗਲਤ ਦਵਾਈ ਮਿਲਾ ਦਿੱਤੀ, ਜਿਸ ਕਰਕੇ ਕਿਸਾਨ ਦੇ 8.5 ਏਕੜ ਤਬਾਹ ਹੋ ਗਏ। ਤਾਂ ਮੌਕੇ ਤੇ ਇਸ ਕਿਸਾਨ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਤਾਂ ਪੁੱਤਾਂ ਵਾਂਗੂ ਕਿਸਾਨ ਨੇ ਆਪਣੀ ਇਸ ਫਸਲ ਨੂੰ ਪਾਲਿਆ ਸੀ, ਤਾਂ ਜਦ ਇਹ ਫਸਲ ਪੱਕ ਗਈ ਤਾਂ ਉਸ ਸਮੇਂ ਇਸ ਦੀ ਫਸਲ ਦੇ ਉੱਤੇ ਕਾਲੇ ਤੇਲੇ ਦਾ ਹਮਲਾ ਹੋ ਗਿਆ, ਜਿਸ ਨੂੰ ਲੈ ਕੇ ਇਸ ਦੇ ਵੱਲੋਂ ਫਸਲ ਤੇ ਛਿੜਕਾਅ ਕੀਤਾ ਜਾ ਰਿਹਾ ਸੀ। ਤਾਂ ਕਿਸੇ ਇੱਕ ਲੇਬਰ ਦੀ ਗਲਤੀ ਕਰਕੇ ਉਸ ਸਪਰੇਅ ਦੇ ਵਿੱਚ ਗਲਤ ਦਵਾਈ ਮਿਲਾਈ ਗਈ, ਜਿਸ ਕਰਕੇ ਪੂਰੀ 8.5 ਏਕੜ ਦੀ ਫਸਲ ਉਹ ਬਿਲਕੁਲ ਤਬਾਹ ਹੋ ਗਈ, ਜਿਸ ਤੋਂ ਬਾਅਦ ਇਸ ਕਿਸਾਨ ਦੀ ਪਤਨੀ ਅਤੇ ਕਿਸਾਨ ਖੇਤ ਦੇ ਵਿੱਚ ਭੁੱਬਾ ਮਾਰ ਮਾਰ ਕੇ ਰੋਂਦੇ ਨੇ। ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇਸ ਕਿਸਾਨ ਦੀ ਪੂਰੀ ਫਸਲ ਤਬਾਹ ਹੋ ਗਈ ਹੈ। ਤਾਂ ਮੌਕੇ ਤੇ ਕਈ ਅਧਿਕਾਰੀ ਵੀ ਆਏ ਸੀ, ਜਿਨ੍ਹਾਂ ਦੇ ਵੱਲੋਂ ਇਸ ਦੀ ਫਸਲ ਦਾ ਮੁਆਵਜ਼ਾ ਲਿਆ ਗਿਆ ਸੀ, ਪਰ ਹਾਲੇ ਤੱਕ ਕਿਸੇ ਵੀ ਮੁਆਵਜ਼ੇ ਦੀ ਉਮੀਦ ਇਸ ਪਰਿਵਾਰ ਨੂੰ ਨਹੀਂ ਲੱਗ ਰਹੀ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਭਵਾਨੀਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਇਸ ਕਿਸਾਨ ਦੀ 8.5 ਏਕੜ ਦੀ ਫਸਲ ਤਬਾਹ ਹੋ ਗਈ ਹੈ। ਤਾਂ ਇਸ ਸੰਬੰਧੀ ਉਸਨੇ ਦੱਸਿਆ ਕਿ ਹੁਣ ਉਸਦੇ 6 ਮਹੀਨਿਆਂ ਦੀ ਕਬੀਲਦਾਰੀ ਹਿੱਲ ਗਈ ਹੈ, ਤਾਂ ਆਪਣੇ ਬੱਚਿਆਂ ਨੂੰ ਵੀ ਹੁਣ ਇਸ ਨੂੰ ਸਕੂਲ ਤੋਂ ਹਟਾਉਣਾ ਪਵੇਗਾ। ਤਾਂ ਹੁਣ ਇਹ ਮੀਡੀਆ ਸਾਹਮਣੇ ਆਇਆ ਤੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ। ਕਹਾਣੀ ਦਾ ਕੀ ਹੈ ਜੀ, ਦਵਾਈ ਸਪਰੇਅ ਸਿਖਲਾਈ ਦੀ ਧੇਲੇ ਦੀ ਛਿੜਕਣ ਕਾਰਨ ਜੀ ਇਹਦੇ 'ਤੇ ਦਵਾਈ ਅੰਦਰ ਕੋਠੇ 'ਚ ਪਈ ਤੀ ਗਲਤ ਆਪਣੀ ਦੁਸੀ, ਅਤੇ ਉਹ ਉਹਦੇ ਬੱਚੇ ਦੀ ਨਾਲ ਘੋਲ ਹੋ ਗਿਆ ਜੀ, ਘੋਲ ਖੜਨ ਕਰਕੇ ਇਹ ਸਾਰੀ ਸਪਰੇਅ ਵੱਜ ਗਈ, ਉੱਤੋਂ ਸਾਰੀ ਲਿਖੋ ਵੀ ਸਾਰਾ ਨਾਸ ਹੋ ਗਿਆ ਇਹਦੇ ਕਾਰਨ। ਹਾਂਜੀ, ਅਤੇ ਜਿਹੜੀ ਲੇਬਰ 'ਤੇ ਗਈ ਉਹਨਾਂ ਨੇ ਦੇਖੀ ਨਹੀਂ ਹੈਗੀ ਕਿੱਥੇ, ਬਸ ਉਹਨਾਂ ਨੇ ਲਵੇ ਪਈ ਚੱਕ ਕੇ ਵਿੱਚ ਹੀ ਘੋਲੀ ਗਈ, ਅਤੇ ਅਨਪੜ੍ਹਤਾ ਦੇ ਕਾਰਨ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਜਿਹੜੀ ਦਵਾਈ ਹੈ ਕੀ ਹੈ ਕਿ ਨਾ, ਬਸ ਉਹਨਾਂ ਜਿਹੀ ਜਿਹੀ ਮਿਲੀ ਉਹਨਾਂ ਨੂੰ ਉਹੀ ਜਿਹੀ ਘੋਲ ਕੇ ਉਹਨਾਂ ਨੇ ਮਾਰ ਗਏ। ਖੇਤੀਬਾੜੀ ਮਹਿਕਮੇ ਨੂੰ ਦਿੱਤੀ ਦੀ ਤਲਾਹ ਜੀ ਦਿੱਤੀ ਹੋਈ ਹੈ ਇਹਨਾਂ ਨੂੰ ਜੀ, SDM ਸਾਹਿਬ ਲਵੇ ਜਾਇਆ ਮੈਂ ਜੀ, ਠੀਕ ਹੈ ਜੀ, ਖੁਦ DC ਸਾਹਿਬ ਨੇ ਵੀ ਕਿਹਾ ਜੀ ਉਹਨਾਂ ਨੂੰ ਐਂ ਕਰਕੇ ਵੀ ਇਹਨਾਂ ਦੀ ਉਹ ਕਰੋ, ਅਤੇ ਉਹਨਾਂ ਨੂੰ 13 ਸਮਲਾਈ ਪਾਈ ਹੋਈ ਹੈ ਜੀ, ਹੁਣ ਦੇਖੋ ਕੀ ਕਰਦੇ ਨੇ ਅੱਗੇ ਉਹਨਾਂ ਦੀ ਉਹ ਹੈ ਜੀ। ਅਸੀਂ ਤਾਂ ਜਾ ਕੇ ਸਿਰਫ ਅਰਜ਼ੀ ਦੇ ਆਏ ਜੀ 2 ਵਾਰੀ। ਜਵਾਕਾਂ ਦੀ ਪੜ੍ਹਾਈ ਖੜਾਈ ਇਹਨਾਂ ਦੀ ਕੋਈ ਗਾਹਾਂ ਮੂਹਰੇ ਖਰਚਾ ਪੱਤਾ ਸਾਰਾ ਇਹਦੇ ਸਾਥ ਕਰਨਾ ਹੀ ਹੋਣਾ ਸੀਗਾ ਜੀ, ਤੇ ਹੋਰ ਤਾਂ ਹੁਣ ਸਾਡੇ ਲਵੇ ਕਿਹੜਾ ਕੋਈ ਕੋਈ, ਅਸੀਂ ਕੋਈ ਉਹ ਕੰਮ ਕਰਦੇ ਹਾਂ, ਹੋਰ ਤਾਂ ਇਹੀ ਕੰਮ ਆ ਜੀ, ਇਹੀ ਖਾਂਦੇ ਹਾਂ, ਇਹੀ ਕਮਾਉਂਦੇ ਹਾਂ ਜੀ। ਮੌਜੂਦ ਹੋਣਾ ਚਾਹੀਦਾ ਮਾਲਕ ਨੂੰ, ਮੌਜੂਦ ਜ਼ਰੂਰ ਹੋਣਾ ਚਾਹੀਦਾ ਜੀ, ਪਰ ਬੰਦਾ ਪੜ੍ਹਿਆ ਲਿਖਿਆ ਵੀ ਜ਼ਰੂਰੀ ਖਬਰਾਂ ਚਾਹੀਦਾ ਲਵੇ ਜੀ, ਬੰਦਾ ਇਹਨੂੰ ਦਵਾਈ ਬਾਰੇ ਦੱਸੇ ਵੀ ਕਿੰਨਾ ਪਊਗੀ ਕਿੰਨੀ ਘੋਲ ਪਊਗਾ, ਤੇ ਉਹਦੀ ਜ਼ਰੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਜੀ। ਖੇਤ ਨੂੰ ਬਹੁਤ ਬਰਬਾਦ ਹੋ ਗਿਆ ਵੀਰ ਜੀ, ਅਸੀਂ ਇਹਨਾਂ ਨੂੰ ਹਾਲਟ ਦੀ ਬਿਮਾਰੀ ਪੈ ਗਈ ਜੀ, ਟੈਕ ਦੀ ਬਿਮਾਰੀ ਹੋ ਗਈ ਜੀ, ਇਹਨਾਂ ਦਾ ਬਹੁਤ ਬੁਰਾ ਹਾਲ ਹੋ ਪਿਆ ਵੀਰ ਜੀ, ਬੱਚਿਆਂ ਦੀ ਫੀਸ ਭਰਨ ਕਿੰਨੇ ਚਾਹ ਕਰਿਆ, ਘਰ ਦੇ ਖਰਚ ਕਿੰਨੇ ਝਾਕਦਾ ਵੀਰ ਜੀ, ਅਸੀਂ ਹੁਣ ਅੱਗੇ ਅਸੀਂ ਕੀ ਕਰ ਸਕਦੇ ਹਾਂ ਵੀਰ ਜੀ, ਨਾ ਸਾਡੀ ਕੋਈ ਹੋਰ ਕਮਾਈ ਹੈ ਵੀਰ ਜੀ, ਬਸ ਇਹੀ ਕਮਾਈ ਹੈ ਸਾਡੀ, ਤਾਂ ਇਹੀ ਸਾਡੀ ਬਰਬਾਦ ਹੋ ਗਈ ਜੀ, ਇਹਨਾਂ ਵਿੱਚ ਅਸੀਂ ਆਪ ਬਰਬਾਦ ਹੋਏ ਬੈਠੇ ਹਾਂ। ਕਬੀਲਦਾਰੀ ਬੱਚਿਆਂ ਦੀ ਫੀਸਾਂ ਵੀ ਭਰਨੀਆਂ ਹੋਈਆਂ? ਹਾਂਜੀ, ਉਹ ਵੀ ਭਰਨੀ ਹੈ, ਤੁਹਾਨੂੰ ਦੱਸਿਆ ਜੀ ਬੱਚਿਆਂ ਦੀ ਫੀਸ ਕਿੰਨੀ ਵੀ ਝਾਕਦਾ ਜੀ, ਉਹ ਭਰਨੀ ਹੈ ਜੀ, ਘਰ ਦੀ ਵੀ ਹੁਣ ਕਬੀਲਦਾਰੀ ਚਲਾਉਣੀ ਹੈ ਜੀ। ਕਰਜ਼ਾ ਕਿੰਨਾ ਚੜਿਆ? ਕਰਜ਼ਾ ਸਾਡੇ 2.5 ਲੱਖ ਜੀ। ਕਿਵੇਂ ਦੇਖਦੇ ਹੋ ਇੱਕ ਅਨਪੜ੍ਹਤਾ ਕਾਰਨ ਤੁਹਾਡੀ ਜਿਹੜੀ ਫਸਲ ਬਰਬਾਦ ਹੋ ਗਈ, ਲੇਬਰ ਨੂੰ ਪਤਾ ਨਹੀਂ ਸੀ ਦਵਾਈ ਕਿਵੇਂ ਮਿਲਣੀ? ਹਾਂਜੀ, ਆਪਾਂ ਇਹ ਕਹਿੰਦੇ ਜੀ ਇੱਕ ਪੜ੍ਹੇ ਲਿਖੇ ਚਾਹੀਦੇ ਜੀ, ਜਨਤਾ ਵੀ ਅਨਪੜ੍ਹਤਾ ਕਰਕੇ ਸਾਡੇ ਸਾਰੇ ਖੇਤ ਦੀ ਬਰਬਾਦੀ ਆ ਗਈ ਜੀ, ਅੱਗੇ ਸਾਨੂੰ ਕਣਕ ਦੀ ਵੀ ਟੈਸਟ ਹੋਈ ਪਈ ਜੀ, ਅੱਗੇ ਹੋਣੀ ਆ ਕਿ ਨਾ ਹੋਣੀ ਆ, ਸਾਰੇ ਖੇਤ 'ਚ ਫੈਲ ਗਈ ਜੀ ਦਵਾਈ। ਕੀ ਅਪੀਲ ਕਰਦੇ ਹੋ ਤੁਸੀਂ ਸਾਡੇ ਦਰਸ਼ਕਾਂ ਨੂੰ? ਕੀ ਕਹਿਣਾ ਚਾਹੁੰਦੇ ਹੋ? ਅਸੀਂ ਮਦਦ ਕਰਨੀ ਚਾਹੁੰਦੇ ਜੀ, ਵੱਧ ਤੋਂ ਵੱਧ ਹੋਣੀ ਚਾਹੀਦੀ। ਹਾਂਜੀ, ਵੱਧ ਤੋਂ ਵੱਧ ਹੋਣੀ ਚਾਹੀਦੀ ਜੀ।